सारे ही शहरवासी इस जनता कर्फ्यू का सहयोग करन। आज दियाँ ट्रेनों ते आज की ट्रेनें सभी बंद हैं। हमारे पास 24 गाड़ियाँ हैं, 12 पेयर्स हैं हमारे पास। नहीं तो ये तो फिरोजपुर ने लेटर जारी किया है कि आज जो ट्रेनें सभी बंद रहीं। नहीं, फिलहाल तो आज का ही दिया हुआ है, अभी नेक्स्ट जो नहीं प्रोग्राम दिया हमें आज का दिन का है। ये बड़ा रिस्पैक्टेबल वायरस है, ये जो तक बाहर ना जाके इनू घर लिया जाए उदों तक घर नहीं आता। सो बेस्ट इज़ आइसोलेशन। ਆਪਾਂ ਕੁਆਰੰਟਾਈਨ ਸੈਲਫ ਕੁਆਰੰਟਾਈਨ ਜਿਹੜੀ ਹੈ ਇਹ ਪ੍ਰੈਕਟਿਸ ਕਰੀਏ, ਇਹਦੇ ਨਾਲ ਅਸੀਂ ਵੀ ਸੇਫ ਹਾਂ ਤੇ ਬਾਕੀ ਵੀ ਸੇਫ ਨੇ। ਜੋ ਹਾਲ ਬਾਕੀ ਕੰਟਰੀਜ਼ ਦੇ ਵਿੱਚ ਇਟਲੀ ਵਰਗੀਆਂ 'ਚ ਹੋਇਆ, ਜਿਸ ਤਰ੍ਹਾਂ ਸਭ ਕੱਲ੍ਹ ਵੀ ਦੱਸ ਰਹੇ ਸੀ ਫਿਲਾਡੈਲਫੀਆ ਵਗੈਰਾ, ਉਹ ਜਿੱਥੇ ਤੇ ਉਹਨਾਂ ਨੇ ਆਪਣਾ ਕਰ ਲਿਆ ਕੰਟਰੋਲ, ਉੱਥੇ ਬਹੁਤ ਵਧੀਆ ਰਹਿ ਗਏ ਨੇ। ਜਿਹੜੇ ਕੇਅਰਲੈਸ ਰਹੇ ਇਨੀਸ਼ੀਅਲੀ ਉੱਥੇ ਪ੍ਰੋਬਲਮ ਜ਼ਿਆਦਾ ਆ ਗਈ। ਸੋ ਸਾਡਾ ਐਡਾ ਵੱਡਾ ਕੰਟਰੀ ਹੈ, ਇੰਨੀ ਪਾਪੂਲੇਸ਼ਨ ਹੈ, ਸੋ ਬੈਸਟ ਥਿੰਗ ਇਹੀ ਹੈਗੀ ਵੀ ਅਸੀਂ ਇਹਨੂੰ ਕੰਟਰੋਲ ਕਰੀਏ ਅਤੇ ਉਹਦੇ ਲਈ ਕੁਆਰੰਟਾਈਨ ਕਰਨਾ ਜ਼ਰੂਰੀ ਹੈ ਤਾਂ ਕਿ ਉਹਦਾ ਸਾਈਕਲ ਜਿਹੜਾ ਹੈ ਉਹ ਟੁੱਟੇ। ਹੁਣ ਜਿਸ ਤਰ੍ਹਾਂ ਅਸੀਂ ਅੰਦਰ ਰਹਾਂਗੇ 24 ਘੰਟੇ, ਸੋ ਉਹ 12 ਘੰਟੇ ਦਾ ਹੁੰਦੀ ਉਹਦੀ ਜਿਹੜਾ ਵਾਇਬਲ ਰਹਿੰਦਾ ਵਾਇਰਸ। ਸੋ 12 ਘੰਟੇ ਉਹ ਪਬਲਿਕ ਉੱਥੇ ਕੋਈ ਕੰਟੈਕਟ ਨਹੀਂ ਹੋਏਗਾ, ਸੋ ਆਟੋਮੈਟਿਕਲੀ ਉਹ ਜਿਹੜਾ ਉਹਦਾ ਸਾਈਕਲ ਹੈ ਉਹ ਟੁੱਟੇਗਾ। ਸੋ ਉਸੇ ਦੇ ਮੱਦੇ ਨਜ਼ਰ ਹੀ ਹੁਣ ਮੈਸੇਜ ਆਇਆ ਸੀ ਆਲ ਡੀਸੀਜ਼ ਨੂੰ ਕਿ ਇਹ ਜਿਹੜਾ ਅਸੀਂ 31 ਤੱਕ ਟੋਟਲ ਲੋਕਡਾਊਨ ਕਰਾਂ। ਉਹਦੇ 'ਚ ਅਸੀਂ ਸੈਗਰੀਗੇਟ ਕਰ ਲਈਆਂ ਆਪਣੇ ਸਬ ਡਿਵੀਜ਼ਨ ਦੀਆਂ, ਅਰਾਊਂਡ 309 ਦੇ ਲਗਭਗ ਹੈਗੀਆਂ ਨੇ। ਕੁਛ ਉਹਦੇ ਡਬਲ ਨਾਮ ਨੇ, ਉਹ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ। ਆਪਾਂ ਜਾ ਕੇ ਉਹਨਾਂ ਨਾਲ ਮੇਲ ਮਿਲਾਪ ਹੋ ਗਿਆ, ਜਿਹੜੇ 309 ਆਪਾਂ ਟ੍ਰੇਸ ਬੰਦਿਆਂ ਦੀ ਲਿਸਟ ਉਹ ਇਸੇ ਲਈ ਭੇਜੇ ਆ ਹਲੇ ਬੰਦੇ। ਅਸੀਂ 58 ਬੰਦੇ ਲਗਾਏ ਆ ਸਪੈਸ਼ਲ ਐਗਜ਼ੈਕਟਿਵ ਮੈਜਿਸਟ੍ਰੇਟਸ, ਉਹ ਜਿਹੜੇ ਆ ਹੁਣ ਪਿੰਡਾਂ 'ਚੋਂ ਜਾ ਰਹੇ ਨੇ। ਸੋ ਹੁਣੇ ਹੀ ਡਿਸਪੈਚ ਕੀਤੀਆਂ ਪਾਰਟੀਜ਼, ਲਾਸਟ ਜਿਹੜੀ ਹੈ 11:30 ਵਜੇ ਅਸੀਂ ਡਿਸਪੈਚ ਕੀਤੀ। ਸੋ ਉਹ ਦੇ ਵਿਲ ਆਲ ਗੋ, ਸ਼ਹਿਰ 'ਚ ਵੀ ਜਾ ਰਹੇ ਨੇ ਅਤੇ ਪਿੰਡਾਂ 'ਚ। ਉਹ ਜਾ ਕੇ ਉੱਥੇ ਦੇਖਣਗੇ ਵੀ ਇਸ ਘਰ ਦੇ ਵਿੱਚ ਕੌਣ ਆਇਆ ਅਤੇ ਕੀ ਹੈਗਾ। ਫਿਰ ਜਿਹੜੇ ਨਹੀਂ ਹੋਇਆ ਉਹਨਾਂ ਨੂੰ ਕੁਆਰੰਟਾਈਨ ਉਹਨਾਂ ਦੇ ਘਰ ਦੇ ਬਾਹਰ ਵੀ ਲਗਾ ਕੇ ਆਉਣਗੇ ਇਸ ਕਰਕੇ। ਉਹਨਾਂ ਨੂੰ ਸਮਝਾ ਕੇ ਵੀ ਆਉਣਗੇ ਕਿ ਤੁਸੀਂ ਅੰਦਰ ਰਹੋ, ਜੇ ਕੋਈ ਤੁਹਾਨੂੰ ਸਿੰਪਟਮ ਡਿਵੈਲਪ ਹੁੰਦਾ ਹੈ ਕਿਸੇ ਕਿਸਮ ਦਾ ਅਤੇ ਉਸੇ ਵੇਲੇ ਉਹ ਵੀ ਪਬਲਿਕ ਇੰਟਰਸਟ ਹੀ ਹੈ, ਉਹ ਵੀ ਉਹਨਾਂ ਦੀ ਵੀ ਸੇਫਟੀ ਲਈ ਵੀ ਚੰਗਾ ਹੈ ਅਤੇ ਬਾਕੀਆਂ ਦੀ ਸੇਫਟੀ ਲਈ ਵੀ ਠੀਕ ਹੈ। ਉਹ ਆਪ ਹੀ ਉਹਨਾਂ ਨੂੰ ਆਉਣਗੇ। ਬਾਕੀ ਅਸੀਂ ਵੀ ਆ ਜਿਹੜੇ ਲਗਾਏ ਨੇ ਸਪੈਸ਼ਲ ਐਗਜ਼ੈਕਟਿਵ ਮੈਜਿਸਟ੍ਰੇਟਸ, ਇਹ ਵੀ ਦੇਖਣਗੇ ਪਿੰਡਾਂ 'ਚ ਜਾ ਰਹੇ ਨੇ ਸਾਰੇ। ਇਹਨਾਂ ਨੂੰ ਕਿਹਾ ਕਿ ਸਰਪੰਚਾਂ ਨੂੰ ਮਿਲੋ, ਉੱਥੇ ਜਾਓ, ਉਹਨਾਂ ਤੋਂ ਇਨਫੋਰਮੇਸ਼ਨ ਗੈਦਰ ਕਰੋ। ਚੌਕੀਦਾਰ ਨੇ, ਵਿਲੇਜ ਫੰਕਸ਼ਨਰੀਜ਼, ਇਵਨ ਸਾਡਾ BLOs ਨੇ, ਉਹ ਵੀ ਪਿੰਡ ਦਾ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਹੁੰਦੀ। ਸੋ ਵੀ ਆਰ ਟਰਾਈਂਗ ਟੂ ਗੈਦਰ। ਸਰ ਕੋਈ ਇੱਦਾਂ ਕਿੱਦਾਂ ਦਿੱਤਾ ਜਾਏਗਾ? ਉਹ ਅਸੀਂ ਅਨਾਊਂਸਮੈਂਟ ਸ਼ਾਮ ਨੂੰ ਕਰਾਂਗੇ। ਫਿਰ ਹਾਲੇ ਵੀ ਆਰ ਵੇਟਿੰਗ ਫॉर द ਆਰਡਰਸ। DM ਸਾਹਿਬ ਆਰਡਰ ਕਰਨਗੇ, ਸੋ ਉਹਨਾਂ ਦੇ ਆਰਡਰਸ ਜਦੋਂ ਇਸ਼ੂ ਹੋਣਗੇ ਉਸ ਵੇਲੇ ਫਿਰ ਪਬਲਿਕ ਅਨਾਊਂਸਮੈਂਟ ਅਸੀਂ ਹੁਣੇ ਵੀ ਲਾਏ ਹੋਏ ਆ ਆਟੋ ਰਿਕਸ਼ਾਸ ਅਤੇ ਰਿਕਸ਼ਾਜ਼ ਉੱਤੇ, ਸਿਟੀ ਦੇ ਵਿੱਚ ਵੀ ਕਰ ਰਹੇ ਹਾਂ, ਬਾਕੀ ਟਾਊਨਸ ਦੇ ਵਿੱਚ ਵੀ ਅਨਾਊਂਸਮੈਂਟ ਚੱਲ ਰਹੀਆਂ ਕਿ ਤੁਸੀਂ ਆਪਣੀ ਸੇਫਟੀ ਲਈ ਅੰਦਰ ਰਹੋ। ਉਹ ਦੁਬਾਰਾ ਕਰਦੇ ਹਾਂ ਕਿਸੇ ਵੀ ਆਰ ਥਿੰਕਿੰਗ ਕਿ ਜੇ ਲੰਬੇ ਸਮੇਂ ਲਈ ਚੱਲਦਾ ਹੈ ਅਤੇ ਫਿਰ ਅਸੀਂ ਅਸੈਸ ਕਰਾਂਗੇ, ਜਿੱਥੇ ਕਿਤੇ ਲੋੜ ਹੈਗੀ ਹੈ ਉੱਥੇ ਅਸੀਂ ਫੂਡ ਪੈਕੇਟਸ ਉਹਨਾਂ ਨੂੰ ਮੁਹੱਈਆ ਕਰਾਵਾਂਗੇ।